عزیزانِ گرامی ناظرین کرام مرید احمد راغب دواجن المخاطب ہاں چند اشار آپ حضرات دی سماعت دی نظر کرینا غور نال سن سن ہیک حد ہے جبر تے ظلم دیوی جے حد ٹپ سے پکڑی جویسے ہیں भावे लख इख़्तियार मालिक ही जे रब चाहे वुकड़ी जैसे सभो न ततड़ी जैसे डठी राग बिजली कहर जी जब जल केरी थी विसमी जैसे हर हिकु गुगदामकूं

ਮੇਰੇ ਮਲਕ ਦਾ ਅੰਗ-ਅੰਗ ਥਕਵੇਂ ਸੇ ਨੀ ਵੇਲਾ ਰਹਿ ਗਿਆ ਦੂਰ ਜਦਾਂ ਸਾਰੀ ਪਬਲਿਕ ਤੈ ਤੂੰ ਅਕਵੇਂ ਸੇ ਤੇਰੇ ਬੇਫਿਕਰੇ ਕਿਰਦਾਰ ਦੀ ਜਬ ਲਗ ਕੋ ਤੇਰੇ ਬੇਫਿਕਰੇ ਕਿਰਦਾਰ ਦਾ ਜਬ ਅਜ਼ੀਜ਼ਾਨੇ گرامی ਨਾਜ਼ਰੀਨੇ کرام ਮੂਰੀ ਦਾ ਮਦਰਾਗਿ ਤੁਹਾਡੇ ਨਾਲ ਮੁਖਾਤਬ ਹਾਂ ਚੰਦ ਅਸ਼ਾਰ हज़रात नज़र करद हबर ते हद टपसे पकड़ी जवे लख इख़्तियार मालिक ही जे रब चाहे वुकड़ी जैसे सठ आकड़ ते पुत्रेड़ सभो ਨਤਾ ਪੇਰੇ ਵਿੱਚ ਲਤੜੀ ਜੁ ਵਸੇ ਡੱਠੇ 라ਗੇ ਬਿਜਲੀ ਕਹਰ ਦੇ ਜਬ ਜਲ ਕੇਰੀ ਥੀ ਵਿਸਮੀ ਜੁ ਵਸੇ ਹਰ ਇੱਕ ਗੁਗਦਾਨ